ਲਓ ਜਨਾਬ, ਇਹੋ ਜਿਹੇ ਬੰਦਿਆਂ ਨੂੰ ਵੀ ਸਮਝ ਨਹੀਂ ਲੱਗਦੀ। ਇਹੋ ਜਿਹੇ ਬੰਦੇ ਕਦੀ ਕਾਮਯਾਬ ਨਹੀਂ ਹੁੰਦੇ। ਇੱਕ ਤਾਂ ਇਹਨਾਂ ਦਾ ਫਾਇਦਾ ਸੋਚੀਏ ਤੇ ਦੂਸਰਾ ਇਹ ਉਲਟਾ ਸਾਡੇ ਗਲੇ ਆਣ ਕੇ ਪੈਣ। ਕਮ ਤੋਂ ਕਮ 6 ਮਹੀਨੇ ਹੋ ਗਏ ਨੇ। ਇਹ ਬੰਦਾ ਮੇਰੇ ਕੋਲ ਆਇਆ ਸੀ ਤੇ ਆਂਦਾ ਉਸਤਾਦ ਜੀ ਇਹਦਾ ਗਰਾਰੀ ਸੈੱਟ ਪਾ ਦਿਓ। ਤੇ ਮੈਂ ਚੈੱਕ ਕੀਤਾ ਸੀ, ਇਹਦੀਆਂ ਗਰਾਰੀਆਂ ਠੀਕ ਨੇ, ਹਜੇ ਵੀ ਹੈ ਠੀਕ ਨੇ, ਗਰਾਰੀਆਂ ਠੀਕ ਨੇ। ਤੇ ਮੈਂ ਇਹਨੂੰ ਆਖਿਆ ਸੀ ਭਾਈ ਜਾਨ ਤੁਹਾਡਾ ਜਿਹੜਾ ਨਾ ਗਰਾਰੀ ਸੈੱਟ ਠੀਕ ਹੈ, ਤੁਸੀਂ ਇਹਦਾ ਖਾਲੀ ਚੈਨ ਨਵਾਂ ਪਾ ਦਿਓ ਤੇ ਇਨਸ਼ਾਅੱਲਾ ਬਿਹਤਰੀਨ ਹੋ ਜਾਏਗਾ। ਤੇ ਉਦੋਂ ਇਹਨੂੰ ਮੈਂ ਚੈਨ ਪਾ ਕੇ ਦਿੱਤਾ ਸੀ ਤੇ ਕਮ ਤੋਂ ਕਮ 6 ਮਹੀਨੇ ਹੋ ਗਏ ਨੇ। ਤੇ ਚੈੱਕ ਕਰ ਲਓ, ਇਹ ਘੁਰੀ ਵੀ ਹੁਣ ਨਿਕਲਣ ਵਾਲੀ ਹੈ। ਤੇ ਹੁਣ ਆਣ ਕੇ ਆਵਾਜ਼ ਕਰਨ ਲੱਗ ਗਿਆ ਸੀ ਤੇ ਇਹ ਬੰਦਾ ਮੇਰੇ ਆਣ ਕੇ ਨਾ ਬੜਾ ਗੁੱਸਾ, ਮੈਨੂੰ ਲਾਮਾ ਦਿੱਤਾ ਸੀ, ਬੜਾ ਗੁੱਸਾ ਹੋਇਆ ਵੀ ਤੂੰ ਉਦੋਂ ਮੈਨੂੰ ਚੰਗਾ ਚੈਨ ਪਾ ਕੇ ਦਿੱਤਾ ਸੀ ਤੇ ਖ਼ਰਾਬ ਕਰਦਾ। ਤੇ ਇਹ ਚੈਨ ਕਵਰ ਮੈਂ ਹੁਣ ਖੋਲ੍ਹ ਕੇ ਉਹਨੂੰ ਵਿਖਾਇਆ। ਇਹਦਾ ਮਸਲਾ ਕੀ ਹੈ? ਮਸਲਾ ਇਹਦਾ ਚੱਲ ਕੇ ਬੈਰਿੰਗ ਖ਼ਰਾਬ ਹੋ ਗਿਆ, ਬੈਰਿੰਗ ਟੁੱਟ ਗਿਆ, ਜਿੰਦੀ ਵਜ੍ਹਾ ਤੋਂ ਸਾਰਾ ਇੱਥੇ ਰਗੜੀਂਦਾ ਪਿਆ ਤੇ ਆਵਾਜ਼ ਦਿੰਦਾ ਪਿਆ। ਤੇ ਗੱਲ ਕਰਨ ਦਾ ਇਹ ਮਕਸਦ ਹੈ ਕਿ ਇਹੋ ਜਿਹੇ ਬੰਦਿਆਂ ਨੂੰ ਅਗਰ ਇਹਨਾਂ ਦਾ ਫਾਇਦਾ ਨਾ ਸੋਚੀਏ, ਇਹਨਾਂ ਨੂੰ ਡਾਇਰੈਕਟ ਹਰ ਚੀਜ਼ ਨਵੀਂ ਪਾ ਕੇ ਦਈਏ ਤੇ ਫਿਰ ਇਹ ਮੁਤਮਿਨ ਹੁੰਦੇ ਨੇ। ਜਜ਼ਾਕ ਅੱਲਾ।